जल सप्लाई हंसली की चल रही कार सेवा का जायजा लेने मेंबर पार्लियामेंट गुरजीत सिंह औजला उपस्थित हुए। हंसली की कार सेवा का जायजा लिया, एमपी फंड से कार सेवा के लिए सहयोग देने की घोषणा की। लाइव एमिशन न्यूज से रोहित खिंद्री की रिपोर्ट। थैंक यू। अज असी हंसली से खड़े हाँ जी बल्ले वाली नहर के उत्ते तकरीबन तारा वाले पुल के लागे बनी है। ये हंसली तो पंजा सरोवर पवित्र जल जरा जाता है, नहर तो इतों पानी जरा वो सप्लाई होंगे है। और ये हंसली की सेवा बाबा अमरीक सिंह जी हुणी करा रहे हैं और उत्थे अज पहुंचे कुछ मुश्किलां सी इत्थे उन्हां दा मुश्किलां दा हल कर ली क्योंकि ये पवित्र जल जिहड़ा आ हरिमंदर साहब भी जांदा आ, रामसर साहिब, कौलसर साहिब, संतोखसर साहिब, बेगसर साहिब, ये सारे गुरु घरां दे सरोवरां दे अंदर अमृत सरोवर जांदा है। सो इत्थे काफ़ी मुश्किलां ने। सो अज इन्हां नूं मैं मौका देख के ये यकीन दवाया है कि असी आने वाले दिनों के इत्थे पानी जिहड़ा आ वो जदों पिछों हार लोग पा देंदे आ जां कोई मरे कोई जानवर बच्चे आ जाते मुश्किल पैदा करते हैं। सो एक तो वह असी हल करनी है, एक यदि ब्यूटीफिकेशन जी लागे लागे क्योंकि गुरु घर का इतों सरोवर च जल जाता है वो जी ब्यूटीफिकेशन है वह भी असी इतने करवा के देनी है। तो मैं बाबा जी ने कहा कि मैं क्योंकि ये जरा खजाना है गुरु साहब का खजाना है असी तो टैंपरेरी तौर पर जिन्ना चर उन्हें सेवा दी उ बैठे हैं सो जिन्ना भी होएगा मैक्सीमम वो इन्हों का काम जो करवा के दिता जाएगा। फंड इन्हों मैं बाबा जी हाँ जो एम पी लैंड का फंड हों सू ऐतकी मिले ऐतकी असी जिन्ना भी ये पड़ा बनावे कट्ठा तो नहीं हो सकना होना क्योंकि बजट ज़्यादा हो जाना ये दो तीन पड़ावों के बना के कंप्लीट करा तो कि एक मैं लोगों भी बेनती करना चाहना चैनल में देखो असी बहुत श्रद्धा के नाल गुरु घर जाने मंदिर जाने असी गिरजे जाने हर जगह जाने पीर दिया जगह पर जाने पर सफाई रखना भी तो साडा फर्ज है ना। कुछ तो आप भी तो जिम्मेवारियां नभाईए ना, कुछ सरकार दी जिम्मेवारियां उन्हें जरूर कटहरे च खड़ा करो जिथे कमी पेशी है पर जिथे अपना अंदर भी झाती मार के वेखो कि जिथे अपने कमी पेशी है ने अपने आप को कटहरे च जरूर खड़ा करो क्योंकि ये नहर के हालत वेखो भी कि असी फुल भी ये पा जाने मतलब जो गंदगी मैं पता तुम देखो लफाफा भरते हैं बिच सुट जाते हैं तो ये तो पवित्र जल है। तो मैं शहर वाले बेनती करूँगा कृपा करके जे तुम साथ दे दोगे तो काम करना साडा तो बहुत सौखा हो जाएगा, नहीं तो साढ़े को अं तो बना के दे सकते हैं सामना तुहाडा काम है। मतलब अफसोस ना मैं कहना पै रहा कि जंगलात का दफ्तर इतने आ सामने मैं देख कहने आ कैमरा मारो कि रुख जापता तुम्हें इतने हैगा। मतलब यह जे साडे बंदे भी इदा के धीमे हो गए ने इन्नी मतलब सुरदी सु मतलब बुद्धि उन्होंने भी भ्रष्ट हो चुकी है कि घट्टो घट जो जंगलात का दफ्तर हो उधरों तो जाना राह हरिया भरया होना चाहिए कि पता लगे भी जंगलात का दफ्तर है खाली पे ने बूटे टुटे ने किसी को कोई ध्यान ही नहीं है। तो जिम्मेवारियां जड़िया ने जिथे मतलब पब्लिक दियां बनदियां ने प्रशासन दियां भी बनदियां ने सो वो कताइयां मैं देख रहा बहुत वड्डियां ने। अज मीटिंग बुलाई है डी साहब नाल उत्थे जंगलात वाले नूं बुला के अज उन्हां नाल पुछांगे भी भाई ये तुहानूं किन्ने कहा भी रुख ना लाओ तुसीं ते सारे लोकां दी जिम्मेवारी बाहरले इलाके दी जिथे तुहाडा दफ्तर है उत्थे की हाल है आ हंसली बिल्कुल दफ्तर दे नाल है जंगलात विभाग दे। सो मैं यही कहूँगा ये जिहड़े स्रोत हुंदे आ ये कुदरती
ਜਿਹੜੇ ਹੁੰਦੇ ਆ, ਇਹ ਅਸੀਂ ਕੁਛ ਕਿਸਮਤ ਆ ਕਿ ਸਾਡੇ ਲਾਗੋਂ ਨਹਿਰ ਲੰਘ ਰਹੀ ਆ। ਬਹੁਤ ਲੋਕ ਤਾਂ ਪਾਣੀ ਤੋਂ ਭੁੱਖੇ ਮਰਦੇ ਆ, ਪਾਣੀ ਧਰਿਆ ਹੀ ਮਰਦੇ ਨੇ, ਸੋਰੀ। ਔਰ ਅਸੀਂ ਤਾਂ ਪਾਣੀ ਰੱਬ ਨੇ ਸਾਨੂੰ ਦਿੱਤਾ ਆ, ਔਰ ਲੋਕ ਇਹ ਪਵਿੱਤਰ ਜਲ 'ਚ ਇਸ਼ਨਾਨ ਕਰਨ ਕੋਹਾਂ ਦੂਰਾਂ ਤੋਂ ਆਉਂਦੇ ਨੇ, ਲੱਖਾਂ ਮੀਲ ਦੂਰਾਂ ਤੋਂ, ਹਜ਼ਾਰਾਂ ਮੀਲ ਦੂਰਾਂ ਦੇ ਉੱਤੋਂ ਲੋਕ ਸਫ਼ਰ ਕਰਕੇ, ਕੋਈ ਪੈਦਲ ਆਉਂਦਾ, ਕੋਈ ਸ਼ਰਧਾ ਦੇ ਨਾਲ ਜਹਾਜ਼ 'ਤੇ ਆਉਂਦਾ, ਕੋਈ ਬੱਸ 'ਤੇ ਆਉਂਦਾ, ਕੋਈ ਤੁਰ ਕੇ, ਕੋਈ ਸਾਈਕਲ 'ਤੇ, ਹਰ ਤਰ੍ਹਾਂ ਲੋਕ ਇਸ ਨਗਰੀ 'ਚ ਪਹੁੰਚਦੇ, ਅਤੇ ਸਾਡਾ ਫਰਜ਼ ਬਣਦਾ ਹੈ। ਦੋ ਗੱਲਾਂ ਸਰ, ਇੱਕ ਜਿਹੜਾ ਜਿਸ ਤਰ੍ਹਾਂ ਮੰਦਰ ਗੁਰਦੁਆਰਾ 'ਚ ਫੁੱਲ ਜਾਂ ਜੋ ਵੀ ਚੜ੍ਹਦਾ, ਜੋ ਵੀ ਪਵਿੱਤਰ ਚੀਜ਼ ਹੋ ਜਾਂਦੀ ਹੈ, ਉਹਨੂੰ ਲੋਕ ਇੱਥੇ ਪ੍ਰਵਾਹ ਕਰਨ ਆਉਂਦੇ ਨੇ, ਠੀਕ ਹੈ ਜੀ, ਕਈ ਲਿਫਾਫੇ ਸੁੱਟ ਦਿੰਦੇ ਨੇ, ਉਹ ਗਲਤ ਸਮਝਦੇ ਆਪਾਂ ਜੀ। ਮੰਨ ਲਓ ਜੇ ਫੁੱਲ ਵਗੈਰਾ ਜਿਹੜੇ ਹੈਗੇ ਨੇ ਜੀ, ਉਹ ਫਿਰ ਕਿਉਂਕਿ ਕਿਤੇ ਨਾ ਕਿਤੇ ਤੋਂ ਸੁੱਟਣੇ ਨੇ, ਉਹ ਪਵਿੱਤਰਤਾ ਵੀ ਧਿਆਨ 'ਚ ਰੱਖਣੀ ਹੈ, ਉਹ ਫਿਰ ਪਿੱਛੇ ਦੂਸਰਾ ਪੱਖ ਹੈਗਾ ਵੀ ਪੰਡਿਤ ਕਹਿੰਦੇ ਵੀ ਉਪਾਅ ਕਰਕੇ ਆਓ, ਦੋ ਇਹਦੇ ਪੱਖ ਗਏ ਨਹਿਰ ਵਿੱਚ ਜ਼ਿਆਦਾ। ਮੈਂ ਬੇਨਤੀ ਕਰੂੰਗਾ, ਇਹ ਜਿਹੜਾ ਧਾਰਮਿਕ ਪੱਖ ਨੇ, ਇਹ ਮੈਂ ਤਾਂ ਇਹ ਸਮਝਦਾ ਕਿ ਅਸੀਂ ਉਹਨਾਂ ਨਾਲ ਧਾਰਮਿਕ ਬੰਦਿਆਂ ਨਾਲ ਗੱਲ ਕਰਕੇ ਦੱਸ ਸਕਦੇ ਹਾਂ, ਕਿਉਂਕਿ ਇਹ ਮੁਸ਼ਕਲ ਉਹਨਾਂ ਅੱਗੇ ਰੱਖਾਂਗੇ ਵੀ ਆਹ ਮੁਸ਼ਕਲ ਹੈ, ਉਹ ਦੱਸਣ, ਕਿਉਂਕਿ ਜਦੋਂ ਫੁੱਲ ਹੈ ਜਿਹੜਾ ਫੁੱਲ ਇਹਦੇ 'ਚ ਨਹੀਂ ਪੈਂਦਾ ਤਾਂ ਉਹ ਵੀ ਫੁੱਲ ਤਾਂ ਖਤਮ ਹੁੰਦਾ ਹੀ ਹੈ ਨਾ। ਫੁੱਲ ਤਾਂ ਉਨਾ ਚਿਰ ਹੀ ਆ ਜਿੰਨਾ ਚਿਰ ਉਹਦੇ 'ਚ ਖੁਸ਼ਬੂ ਆ ਅਤੇ ਜਿੰਨਾ ਚਿਰ ਉਹ ਖਿੜਿਆ। ਮੁਰਝਾਇਆ ਫੁੱਲ ਕਦੀ ਕਿਤੇ ਵੇਖਿਆ ਪਚੜਾਇਆ ਕਿਤੇ? ਉਹ ਤਾਂ ਖਤਮ ਹੋ ਜਾਂਦਾ ਹੈ। ਹਰ ਚੀਜ਼ ਦੀ ਆਪਣੇ ਆਪ ਇੱਕ ਸਮਾਂ ਆ, ਸਮੇਂ ਦੇ ਨਾਲ ਉਹ ਚੀਜ਼ ਖਤਮ ਹੋਣੀ ਆ, ਬੰਦਾ ਵੀ ਖਤਮ ਹੋਣਾ ਆ, ਔਰ ਇਹ ਪ੍ਰਕਿਰਤੀ ਵੀ ਜਿਹੜੇ ਬੂਟੇ ਉੱਗਦੇ ਨੇ ਚਾਹੇ ਪਸ਼ੂ ਪਕਸ਼ੀ, ਹਰ ਕੋਈ ਖਤਮ ਹੁੰਦਾ ਆ, ਅਤੇ ਹਰ ਇੱਕ ਦਾ ਇੱਕ ਕੁਦਰਤ ਨੇ ਪ੍ਰਕਿਰਿਆ ਬਣਾਈ ਆ। ਆਪਾਂ ਨਾ ਉਹਦੇ 'ਚ ਸਿਆਣਪ ਘੋਲੀਏ ਵੀ ਅਸੀਂ ਇੱਦਾਂ ਹੀ ਇੱਦਾਂ ਕੀਤਾ, ਉਹ ਠੀਕ ਹੈ, ਆਫਟਰ ਵਾਲੇ ਪਾਣੀ 'ਚ ਪੈ ਗਏ ਵੀ ਤਾਂ ਖਤਮ ਹੁੰਦਾ ਹੀ ਆ, ਅਤੇ ਜੇ ਬਾਹਰ ਪਿਆ ਵੀ ਖਤਮ ਹੋ ਜੂਗਾ ਤਾਂ ਕੀ ਫਰਕ ਪੈਂਦਾ? ਉਹਦੇ ਨਾਲ ਸੁੱਕ ਜਾਣਾ, ਉਹਨੇ ਸੁੱਕ ਗਿਆ, ਅਤੇ ਆਪਣੇ ਆਪ ਵੀ ਮਤਲਬ ਜਿਹੜੇ ਤੱਤ ਜਿੱਥੇ ਜਿੱਥੇ ਹੈਗੇ ਉੱਧਰ ਨੂੰ ਚਲੇ। ਜਲ ਬਚਾਉਣ ਪਿੱਛੇ ਛੋਟਾ ਜਿਹਾ ਇੱਕ ਮੈਸੇਜ ਦੇ ਦਿਓ ਵੀ ਜਲ ਬਚਾਉਣਾ ਵੀ ਕਿੰਨਾ ਜ਼ਰੂਰੀ, ਲੋਕਾਂ ਦੀ ਜਿਹੜੀ ਟੈਂਕੀਆਂ ਓਵਰਫਲੋ ਹੁੰਦੀ ਰਹਿੰਦੀਆਂ, 150 ਰੁਪਏ ਦਾ ਇੱਕ ਅਲਾਰਮ ਨਹੀਂ ਲੱਗਦਾ ਲੋਕਾਂ ਕੋਲੋਂ, ਉਹਦੇ ਬਾਰੇ ਕੀ ਕਹਿਣਾ? ਦੇਖੋ, ਅਤੇ ਮੈਂ ਫਿਰ ਉਹੀ ਫਿਰ ਆ ਜਾਂਦਾ ਕਿ ਸਭ ਤੋਂ ਛੋਟੀ ਇਕਾਈ ਸਾਡੇ ਸਮਾਜ ਦਾ ਪਰਿਵਾਰ ਆ। ਜੇ ਪਰਿਵਾਰ ਨੂੰ ਅੰਦਰੋਂ ਆਪਾਂ ਠੀਕ ਕਰ ਲਈਏ ਨਾ, ਜਲ ਕੂੜਾ ਸਭ ਕੁਝ ਉੱਥੋਂ ਪੈਦਾ ਹੁੰਦਾ ਹੈ, ਜੇ ਆਪਾਂ ਉੱਥੋਂ ਠੀਕ ਕਰ ਲਈਏ ਨਾ, ਆਪਣੀ ਮਾਨਸਿਕਤਾ ਨੂੰ ਉੱਥੇ ਠੀਕ ਕਰ ਲਈਏ, ਤਾਂ ਕੋਈ ਵੀ ਕਸ਼ਟ ਨਹੀਂ ਹੋ ਸਕਦੇ, ਕੋਈ ਵੀ ਮੁਸ਼ਕਲਾਂ ਨਹੀਂ ਆ ਸਕਦੀਆਂ। ਜਲ ਜੇ ਉੱਪਰੋਂ ਦੀ ਵਗਦਾ ਤਾਂ ਉਹ ਪਰਿਵਾਰਾਂ ਦੇ ਅੰਦਰ ਹੀ ਟੈਂਕੀਆਂ ਬਣੀਆਂ, ਕਿਹੜੀਆਂ ਕਿਤੇ ਬਾਹਰ ਕਿਤੇ ਬਣੀਆਂ ਨੇ, ਜਾਂ ਕੋਈ ਦੂਜੀ ਕੋਈ ਦੁਨੀਆ ਦੇ ਲੋਕ ਨੇ, ਇੱਥੇ ਰਹਿੰਦੇ ਲੋਕ ਹੀ ਨੇ, ਉਹੀ ਜਲ ਮਤਲਬ ਨਹੀਂ ਧਿਆਨ ਦਿੰਦੇ। ਜੇ ਕੂੜਾ ਨਿਕਲਦਾ ਆ, ਜੇ ਉਹਨੂੰ ਸੈਗਰੀਗੇਟ ਘਰ 'ਚ ਹੀ ਕਰ ਲਈਏ, ਤਾਂ ਘਰ ਦਾ ਕੂੜਾ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਂਦੀ, ਇੰਨਾ ਕੂੜਾ ਹੁੰਦਾ ਮੁੱਠੀ ਭਰ ਗਿੱਲਾ ਕੂੜਾ। ਬਾਕੀ ਤਾਂ ਉਹੀ ਜਿਹੜਾ ਚੀਜ਼ਾਂ ਅਸੀਂ ਸਮਾਨ ਘਰਾਂ 'ਚੋਂ ਖੜਦੇ, ਕੱਪੜੇ ਖੜਦੇ ਹਾਂ, ਕੋਈ ਚੀਜ਼ਾਂ ਖੜਦੇ, ਉਹਨਾਂ ਦੀ ਪੈਕਿੰਗਾਂ ਹੀ ਨੇ, ਹੋਰ ਕੀ ਹੈ? ਉਹ ਪੈਕਿੰਗਾਂ ਜਦੋਂ ਬਣ ਜਾਂਦੀਆਂ, ਉਹਨੂੰ ਇਕੱਠਾ ਕਰਕੇ ਜਦੋਂ ਸੁੱਟ ਦਿੰਦੇ ਹਾਂ, ਪਲਾਸਟਿਕ ਆ ਉਹ ਸੜਦਾ ਨਹੀਂ। ਜੇ ਤੁਸੀਂ ਪਲਾਸਟਿਕ ਨੂੰ ਤਹਿ ਲਾ ਕੇ ਅਲੱਗ ਅਲੱਗ ਕਰਕੇ, ਤਾਂ ਹੋ ਸਕਦਾ 150 ਦਾ ਤੁਸੀਂ ਮਹੀਨੇ ਬਾਅਦ ਵੇਚ ਵੀ ਸਕਦੇ ਜੀ ਉਹਨੂੰ, ਪਰ ਅਸੀਂ ਨਹੀਂ ਉਹ ਉੱਧਰਲੇ ਬੰਨੇ ਨਹੀਂ ਜਾਂਦੇ। ਅਸੀਂ ਇਹੀ ਧਿਆਨ ਰੱਖਦੇ ਹਾਂ ਵੀ ਨਹੀਂ ਯਾਰ, ਆਪਣੇ ਕੋਲੋਂ ਲਾ ਕੇ ਅਗਲੇ ਦੇ ਕੱਲ੍ਹ ਸੁੱਟ ਦਿਓ, ਆਪਣੇ ਘਰ ਦਾ ਕੂੜਾ ਅਗਲੇ ਦੇ ਘਰ ਇਕੱਠਾ ਕਰਕੇ ਕਰ ਦਿੰਦੇ ਹਾਂ। ਸੋ ਮੈਂ ਇਹੀ ਬੇਨਤੀ ਕਰੂੰਗਾ, ਆਪਾਂ ਨੂੰ ਘਰਾਂ ਪ੍ਰਤੀ ਵੀ ਜਾਗਰੂਕ ਹੋਣਾ ਚਾਹੀਦਾ। ਘਰਾਂ ਦੇ ਵਿੱਚੋਂ ਜੇ ਇਹ ਚੀਜ਼ਾਂ ਨੂੰ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ, ਪਾਣੀ ਨੂੰ ਧਿਆਨ ਨਾਲ ਵਰਤੋਗੇ, ਪ੍ਰਕਿਰਤੀ ਦੇ ਨਿਯਮਾਂ ਨੂੰ ਧਿਆਨ ਦੇ ਨਾਲ ਮਤਲਬ ਲਾਗੂ ਕਰੋਗੇ, ਤਾਂ ਮੇਰਾ ਖਿਆਲ ਕਾਫੀ ਮੁਸ਼ਕਲਾਂ ਸਾਡੀਆਂ ਜਿਹੜੀਆਂ ਉਹ ਹੱਲ ਹੋ ਜਾਂਦੀਆਂ।